नमस्कार, हर सच्ची खबर के नाल तुसी देख रहे हो तुहाडा अपना चैनल स्मार्ट इंडिया डायल। दोस्तों अज असी आए हैं पिंड तनोवाली दे विच, जिथे कि गौतम कुमार ने हॉकी दे विच जिहड़ा कि गोल्ड जीत के पूरे देश दे विच पूरे विश्व दे विच अपने पिंड तनोवाली का नाम रोशन किया। जी हाँ, असी तुहानू दस दिए कि गौतम जिहड़ा तनोवाली पिंड का रहने वाला, एक रेंट दे मकान के उपर रहने वाला, किराए के मकान के उपर रहने वाला, उन्होंने फादर जिहड़े आ एक दिहाड़ी मजदूरी करके जिहड़ा अपने बच्चे नू पालिया, उन्हें पिंड का नाम रोशन किया, एक मिसाल बनिया पिंड के लिए। अज वो पिंड इत्थे पहुँच रहा जो पंजाब टीम वालों गोल जीत के आया, यूपी दे विच यूपी की टीम नू हरा के पूरे पंजाब का नाम रोशन किया। पिंड के जिन्हें भी खिलाड़ी आ, जे टीम के जिन्हें भी खिलाड़ी आ, अपनी अपनी टीम के नाल अपने अपने पिंड वापस पहुँचे आ, तो उन्हों का हर पिंड वालों स्वागत किया गया। गौतम जी अपने पिंड तनोवाली के पहुँचे, किस तरीके का पिंड वालों स्वागत किया जा रहा, असी लाइव तस्वीर ते अपने चैनल पर दिखावे, किस तरीके का उन्हों का आदर सत्कार किया जा रहा, मान किया जा रहा, सारा ही ते अपने चैनल पर दिखाऊंगे। आओ चलते हैं और देखते हैं किस तरीके उन्होंने स्वागत किया जा रहा, पिंड के लोगों भी गलबात करते हैं कि कितना ज़्यादा प्राउड वो फील करते हैं इस पिंड के नौजवान के उपर। जिदा कि तुसी देखिया होनी किस तरीके ना गौतम दा पिंड दे लोका वालों पिंड दी बाबा मोती राम मेहरा सेवा सुसाइटी वालों उन्हां दा स्वागत किया गया, सरोपा पा के मूँह मिठा कराया गया, तो उन्होंने बहुत ही ज़्यादा इज्जत मान सत्कार दिता गया, तो कैश प्राइज़ भी उन्होंने दिता गया 20,000 रुपये जिहड़ा कैश प्राइज़ दिता गया। उन्हां दी हौसला अफजाई की पूरे पिंड दे वासियां ने, तो तुसी देख रहे हो इस टाइम साडे नाल असीं उन्हां नाल गलबात करदे हां और जानदे हां। गौतम जी पहला तो पिंड आने ते तुहाडा बहुत बहुत स्वागत आ, तो किदां महसूस कर रहे हो अज? नहीं, बहुत वधिया हो रहा है, इतने बहुत वधिया हो रहा है जो करने साडे पिंड दे सारे जने। गौतम जी अज जित के इतने पहुंचे हो, इन्ना आदर सत्कार हो रहा पिंड वासियों वालों, अज ताड़ा इज्जत मान किया जा रहा है, कितनी ज़्यादा खुशी हो रही है? बहुत ज़्यादा खुशी हो रही है जी। तो कभी सोचा सीगा कि अज ये भी देना होगा? नहीं नहीं जी, ये नहीं सोचा। तो किहड़े स्कूल दे विच तुसीं पढ़े हो? मैं खडूर साहिब ही पढ़िया जी। ठीक है, सुनन दे विच आ रहा है कि तुसीं इसी पिंड दे विच रहिंदे आ ते रेंट दे उपर रहिंदे हो? हाँ जी हाँ जी। ते किस तरीके का फैमिली दी सपोर्ट रही? सपोर्ट तो हुई बस माड़ी मुठी, जी करते करते जिदा घर कर सकते करी जाते नहीं। तो फैमिली दे विच कौन कौन है तुहाडे? जी फादर सारे ही, फादर मम्मी दो एक सिस्टर दो ब्रदर हैं। फादर साहब तुहाडे की करते ने? दिहाड़ीदारी है जी। तो दिहाड़ी मजदूरी करके इत्थे किस तरीके नाल पहुंचे, कितनी ज़्यादा उन्होंने जी सपोर्ट रही तुहानू? जी सही है जी, जो ही करी जाते जिनी सपोर्ट होंगी उन्होंने। तो अज जब गोल जीत के पिंड पहुंचे हो, पिंड वाले तो बहुत ज़्यादा खुशी है, लेकिन जब माँ बाप को कितनी ज़्यादा खुशी हुई सी जब घर पहुंचे? बहुत ज़्यादा खुशी है जी, बहुत ज़्यादा खुशी है। तो जब उन्होंने दस्या कि अज गोल लैके आ रहे, कितनी ज़्यादा प्राउड फील किया? बहुत ज़्यादा जी उन्होंने, बहुत। ठीक है, तो कुछ कहना चाहूँगे साडे चैनल के जरिए दर्शकों को जो तुम देख रहे? बस उन्होंने यही कहना चाहता कि मेहनत कराया करो ज़्यादा, बस वही नशा तो दूर रहो। गौतम जी अज जिदा कि देखने आ रहा पंजाब दे विच जिहड़ा कि आप फिल्मां भी देखिया कि जिहड़ा कहिंदे ने पंजाब जिहड़ा नशे का दरिया बनता जा रहा, जिहड़ी जनरेशन आ नशे दे विच डुबदी जा नज़र आ रही है, उन्होंने की मैसेज देना चाहोगे, की कहना चाहोगे? उन्होंने तो यही बस नशे ना करो ज़्यादा, स्पोर्ट्स वाल ध्यान रखो ज़्यादा, बस यही कहना चाहता जी, मेहनत करो नाल। हाँ जी, वही मेहनत ज़्यादा ध्यान रखो नशे वाल ना। बहुत बहुत शुक्रिया, थैंक यू जी, बहुत बहुत स्वागत है ताडा पिंड दे विच आने ते। तुसी देखिया ये साडे नाल सीगे गौतम जी, जिन्ह ने अपने विचार ताडे सामने रखे, उन्होंने कहना कि जिहड़ी जनरेशन आ उन्होंने मैसेज दिता कि नशा नशे वाल ना जाओ, जिहड़ा कि गेमां वाल ध्यान दो, बहुत ही सोहना उन्होंने मैसेज दिता, तो बहुत ही ज़्यादा प्राउड पिंड के लोग फील करते पे हैं। तो सत श्री अकाल सर। सत श्री अकाल जी। सर की नाम अपना? बलबीर सिंह बीरा जी। बलबीर सिंह जी अज पिंड दे नौजवान ने, अज बच्चे ने पिंड दा नाम रोशन किया, कितनी ज़्यादा खुशी हुई? देखो जी इन्नी ज़्यादा खुशी है सानू भी, बहुत ज़्यादा अंदरों असी महसूस कर रहे हैं, सारे ही महसूस कर रहे हैं, मैं कल्ला नहीं कर रहा इस चीज़ को, ठीक है ना।
ਵੀ ਬੜਾ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਵੀ ਸਾਡਾ ਬੱਚਾ ਸਾਡੇ ਕੋਲ ਛੋਟਾ ਜਿਹਾ ਇਹ ਖੇਡਦਾ ਸੀਗਾ ਅੱਜ ਪੰਜਾਬ ਦੀ ਟੀਮ ਵੱਲੋਂ ਗੋਲਡ ਜਿੱਤ ਕੇ ਆਏ ਆ ਬਿਲਕੁਲ ਠੀਕ ਹੈ ਨਾ ਇਹ ਕਦੀ ਸੋਚਿਆ ਸੀਗਾ ਪਿੰਡ ਧੰਨੋਵਾਲੀ ਦਾ ਨਾਮ ਜਿਹੜਾ ਇਸ ਤਰੀਕੇ ਨਾਲ ਇਹ ਬੱਚਾ ਰੋਸ਼ਨ ਕਰੂਗਾ ਦੇਖੋ ਜੀ ਬੱਚਾ ਤਾਂ ਜਦੋਂ ਛੋਟੇ ਛੋਟੇ ਬੱਚੇ ਹੁੰਦੇ ਆ ਕਿਸੇ ਵੀ ਬੱਚੇ ਦਾ ਪਤਾ ਨਹੀਂ ਹੁੰਦਾ ਠੀਕ ਹੈ ਨਾ ਜੀ ਸਾਰੇ ਸੀਨੀਅਰ ਜਾਂ ਕੋਚ ਆ ਬੱਚਿਆਂ ਨੂੰ ਸਾਰਿਆਂ ਨੂੰ ਇੱਕੋ ਜਿਹੀ ਪ੍ਰੈਕਟਿਸ ਕਰਾਉਂਦੇ ਬਾਕੀ ਬੱਚੇ ਦੀ ਆਪਣੀ ਲਗਨ ਹੁੰਦੀ ਹੈ ਜਿਹੜੇ ਬੱਚੇ ਦੀ ਲਗਨ ਆ ਉਹ ਨੈਚੁਰਲੀ ਆ ਵੀ ਨਾ ਤਾਂ ਕਰੇਗਾ ਕਰੇਗਾ ਜੀ ਆਪਣੇ ਮਾਂ ਪਿਓ ਦਾ ਵੀ ਕਰੇਗਾ ਪਿੰਡ ਦਾ ਵੀ ਕਰੇਗਾ ਪੰਜਾਬ ਦਾ ਵੀ ਕਰੇਗਾ ਅਤੇ ਹਿੰਦੁਸਤਾਨ ਦਾ ਵੀ ਕਰੇਗਾ ਅਤੇ ਪਿੰਡ ਵਾਲਿਆਂ ਵੱਲੋਂ ਕਿੰਨਾ ਕੁ ਜ਼ਿਆਦਾ ਸਹਿਯੋਗ ਕੀਤਾ ਜਾ ਰਿਹਾ ਬੱਚੇ ਨੂੰ ਦੇਖੋ ਸਮੇਂ ਸਮੇਂ ਸਿਰ ਜਿੰਨੀ ਕੁ ਕੋਈ ਚੀਜ਼ ਚਾਹੀਦੀ ਹੁੰਦੀ ਆ ਪਿੰਡ ਵਾਲੇ ਵੀ ਕਰਦੇ ਉਸ ਚੀਜ਼ ਨੂੰ ਸਹਿਯੋਗ ਕਰਦੇ ਸਪੋਰਟ ਕਰਦੇ ਬਿਲਕੁਲ ਅਤੇ ਅੱਜ ਪਿੰਡ ਦੇ ਵਿੱਚ ਪਹੁੰਚੇ ਆ ਕਿਸ ਤਰੀਕੇ ਨਾਲ ਸਵਾਗਤ ਕੀਤਾ ਔਰ ਕਿੰਨਾ ਕੁ ਜ਼ਿਆਦਾ ਜਿਹੜਾ ਕਿ ਅੱਜ ਪ੍ਰਾਊਡ ਫੀਲ ਹੋਇਆ ਉਸ ਤੋਂ ਬਾਅਦ ਜਿਹੜੇ ਬੱਚੇ ਅੱਜ ਨਸ਼ਿਆਂ ਦੇ ਵਿੱਚ ਪੈ ਗਏ ਆ ਇਹ ਗੌਤਮ ਜੀ ਨੂੰ ਦੇਖ ਕੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਦੇਖੋ ਜੀ ਸਾਰੇ ਬੱਚਿਆਂ ਲਈ ਇਹੀ ਮੈਸੇਜ ਆ ਜੀ ਨਸ਼ੇ ਤੋਂ ਤਾਂ ਹਰ ਇੱਕ ਪੇਰੈਂਟਸ ਕੋਈ ਚਾਹੁੰਦਾ ਨਹੀਂ ਵੀ ਸਾਡਾ ਬੱਚਾ ਨਸ਼ੇ ਕਰੇ ਠੀਕ ਹੈ ਨਾ ਜੀ ਨਸ਼ਿਆਂ ਤੋਂ ਹਟ ਕੇ ਬੰਦਾ ਗਰਾਊਂਡਾਂ 'ਚ ਆਵੇ ਪ੍ਰੈਕਟਿਸ ਕਰੇ ਠੀਕ ਹੈ ਨਾ ਜੀ ਔਰ ਮਿਹਨਤ ਕਰਦਾ ਤਾਂ ਕੋਈ ਵੀ ਬੱਚਾ ਆ ਇਸ ਸਥਾਨ 'ਤੇ ਪਹੁੰਚ ਸਕਦਾ ਆ ਅਤੇ ਸਰ ਕੁਛ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਜ਼ਰੀਆ 'ਚ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਹੋ ਦੇਖੋ ਸਾਰੇ ਮੈਂ ਪੇਰੈਂਟਸ ਨੂੰ ਇਹ ਅਪੀਲ ਕਰਦਾ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗਰਾਊਂਡ 'ਚ ਭੇਜੋ ਠੀਕ ਹੈ ਨਾ ਬੱਚੇ ਪ੍ਰੈਕਟਿਸ ਕਰਨ ਕੱਲ੍ਹ ਨੂੰ ਕੋਈ ਵੀ ਬੱਚਾ ਆਪਣੇ ਮਾਂ ਪਿਓ ਦਾ ਪੰਜਾਬ ਦਾ ਹਿੰਦੁਸਤਾਨ ਦਾ ਨਾਂ ਰੋਸ਼ਨ ਕਰ ਸਕਦਾ ਠੀਕ ਹੈ ਨਾ ਤਾਂ ਜ਼ਰੂਰ ਗਰਾਊਂਡਾਂ 'ਚ ਆਉਣਾ ਚਾਹੀਦਾ ਬੱਚਿਆਂ ਨੂੰ ਬਿਲਕੁਲ ਸਰ ਇੱਕ ਚੀਜ਼ ਦੇਖ ਕੇ ਅੱਜ ਬਹੁਤ ਜ਼ਿਆਦਾ ਫੀਲ ਹੋ ਰਹੀ ਪਈ ਆ ਕਿ ਜਦ ਵੀ ਕੋਈ ਸਪੋਰਟਸ ਖੇਡਦਾ ਜਾਂ ਆਪਣੇ ਦੇਸ਼ ਦਾ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਦਾ ਬਹੁਤ ਜ਼ਿਆਦਾ ਪ੍ਰਾਊਡ ਕਰਦਿਆਂ ਨੂੰ ਤਾਂ ਹੁੰਦਾ ਇਲਾਕਾ ਨਿਵਾਸੀਆਂ ਨੂੰ ਵੀ ਹੁੰਦਾ ਲੇਕਿਨ ਸਰਕਾਰਾਂ ਨੂੰ ਵੀ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਇਲਾਕੇ ਦੇ MLA ਸਾਹਿਬਾਨ ਜਾਂ ਕੌਂਸਲ ਸਾਹਿਬਾਨ ਉਹਨਾਂ ਵੱਲੋਂ ਆਦਰ ਸਤਿਕਾਰ ਬਹੁਤ ਜ਼ਿਆਦਾ ਕੀਤਾ ਜਾਂਦਾ ਲੇਕਿਨ ਇੱਥੇ ਆ ਕੇ ਇੱਦਾਂ ਕੁਛ ਵੀ ਨਜ਼ਰ ਨਹੀਂ ਆ ਰਿਹਾ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਜੋ ਮੈਨੂੰ ਮਹਿਸੂਸ ਹੋ ਰਿਹਾ ਸਾਡੇ MLA ਬੇਰੀ ਸਾਹਿਬ ਅਤੇ ਸਾਡੇ ਕੌਂਸਲਰ ਮਨਦੀਪ ਜਸਲ ਜੀ ਠੀਕ ਹੈ ਨਾ ਬਹੁਤ ਵਧੀਆ ਬੰਦੇ ਨੇ ਮੈਂ ਇਹੀ ਸੋਚਦਾ ਵੀ ਹਾਲੇ ਤਾਂ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਹੋਣਾ ਵੀ ਸਾਡੇ ਧੰਨੋਵਾਲੀ 'ਚੋਂ ਮੁੰਡਾ ਇੱਦਾਂ ਨੈਸ਼ਨਲ ਸੀਨੀਅਰ ਨੈਸ਼ਨਲ ਹਾਕੀ ਗੋਲਡ ਜਿੱਤ ਕੇ ਆਇਆ ਨਹੀਂ ਤਾਂ ਮੈਂ ਇਹੀ ਸੋਚਦਾ ਵੀ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਉਹ ਵੀ ਇਹਦੇ ਵਾਸਤੇ ਕੁਛ ਨਾ ਕੁਛ ਜ਼ਰੂਰ ਵਧੀਆ ਕਰਨਗੇ ਜੀ ਬਿਲਕੁਲ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਜੀ ਸਰ ਆਪਣਾ ਕੀ ਨਾਮ ਆ ਮੇਰਾ ਮਨਵੀਰ ਸਿੰਘ ਜੀ ਸਰ ਅੱਜ ਕਿੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਆ ਕਿ ਸਾਡੇ ਪਿੰਡ ਦਾ ਮੁੰਡੇ ਨੇ ਸਾਡਾ ਨਾਂ ਰੋਸ਼ਨ ਕੀਤਾ ਪਿੰਡ ਦਾ ਬਹੁਤ ਵਧੀਆ ਆ ਸਾਰਿਆਂ ਨੂੰ ਬੱਚੇ ਬਾਕੀ ਵੀ ਆਉਂਦੇ ਆ ਉਹਨਾਂ ਨੂੰ ਵੀ ਇਹੀ ਮੈਸੇਜ ਆ ਕਿ ਗੌਤਮ ਵਾਲਾ ਦੇਖ ਕੇ ਉਹ ਵੀ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨ ਆਪਣੇ ਪੇਰੈਂਟਸ ਦਾ ਕਰਨ ਬਿਲਕੁਲ ਸਰ ਦੇਖ ਕੇ ਜਿੱਦਾਂ ਤੁਹਾਨੂੰ ਵੀ ਲੱਗਦਾ ਪਿਆ ਤੁਸੀਂ ਕੀ ਕਿਹੜੀ ਗੇਮ ਕਰਦੇ ਹੋ ਮੈਂ ਬੋਡੀ ਬਿਲਡਿੰਗ ਕਰਦਾ ਜੀ ਬੋਡੀ ਬਿਲਡਿੰਗ ਕਰਦਾ ਹਾਂਜੀ ਅਤੇ ਸਰ ਤਿਆਰੀ ਕਰਦੇ ਪਏ ਹੋ ਇਸ ਟਾਈਮ ਹਾਂਜੀ ਹਾਲੇ ਤਾਂ ਤਿਆਰੀ ਕਰ ਰਹੇ ਹਾਂ ਹਾਂਜੀ ਕਿਸ ਚੀਜ਼ ਦੀ ਸਰ ਮੈਂ ਬੋਡੀ ਬਿਲਡਿੰਗ ਦੀ ਕਰ ਰਿਹਾ ਜੀ ਕੰਪੀਟੀਸ਼ਨ ਦੇਖਾਂਗੇ ਕਰਾਂਗੇ ਸਟੇਟ ਦੇ ਨੈਸ਼ਨਲ ਹਾਂਜੀ ਨੈਸ਼ਨਲ ਹਾਲੇ ਤਾਂ ਹਾਂਜੀ ਬਹੁਤ ਬਹੁਤ ਸ਼ੁਕਰੀਆ ਜੀ ਜਿੱਦਾਂ ਕਿ ਤੁਸੀਂ ਉਹਨੇ ਦੇਖਿਆ ਕਿ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਆ ਤਾਂ ਨਿੱਕੇ ਨਿੱਕੇ ਬੱਚੇ ਜਿਹੜੇ ਹਾਕੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਗਰਾਊਂਡ ਦੇ ਵਿੱਚ ਇਸ ਟਾਈਮ ਖੇਡਦੇ ਪਏ ਸੀ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਾਣਦੇ ਕਿੰਨੀ ਕੁ ਜ਼ਿਆਦਾ ਖੁਸ਼ੀ ਆ ਬੇਟਾ ਕੀ ਨਾਮ ਆਪਣਾ ਨਿਖਿਲ ਨਿਖਿਲ ਜੀ ਅੱਜ ਪਿੰਡ ਦੇ ਜਿਹੜੇ ਨੌਜਵਾਨ ਨੇ ਨਾਮ ਰੋਸ਼ਨ ਕੀਤਾ ਪੂਰੇ ਪਿੰਡ ਦਾ ਕਿੰਨੀ ਕੁ ਜ਼ਿਆਦਾ ਖੁਸ਼ੀ ਬਹੁਤ ਜ਼ਿਆਦਾ ਖੁਸ਼ੀ ਹੋਈ ਅਤੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਵੀ ਹੋਰ ਅੱਗੇ ਵਧੇ ਅਤੇ ਉਹਨਾਂ ਨੂੰ ਦੇਖ ਕੇ ਤੁਹਾਨੂੰ ਕੀ ਸਿੱਖਿਆ ਮਿਲਦੀ ਆ ਕਿ ਸਾਨੂੰ ਵੀ ਪ੍ਰੈਕਟਿਸ ਕਰਨੀ ਚਾਹੀਦੀ ਉਹਨਾਂ ਵਰਗੀ ਆਪਣਾ ਕੀ ਨਾਮ ਆ ਜਸਪ੍ਰੀਤ ਜਸਪ੍ਰੀਤ ਜੀ ਕੀ ਸਿੱਖਿਆ ਅੱਜ ਉਹਨਾਂ ਤੋਂ ਇੱਦਾਂ ਅਸੀਂ ਵੀ ਹੋਰ ਪ੍ਰੈਕਟਿਸ ਕਰਕੇ ਅੱਗੇ ਜਾਈਏ ਉਹਨਾਂ ਨਾਲ ਉਹਨਾਂ ਤੋਂ ਹਾਂਜੀ ਅਤੇ ਆਪਣਾ ਕੀ ਨਾਮ ਆ ਕੁਲਦੀਪ ਜੀ ਕੁਲਦੀਪ ਜੀ ਕਿੰਨੀ ਕੁ ਬਲੈਸਿੰਗ ਦਿੱਤੀ ਅੱਜ ਉਹਨਾਂ ਨੂੰ ਕਿੰਨੀ ਕੁ ਜ਼ਿਆਦਾ ਬਹੁਤ ਜ਼ਿਆਦਾ ਜੀ ਮੈਨੂੰ ਬਹੁਤ ਖੁਸ਼ੀ ਹੋਈ ਕਿ ਉਹ ਪ੍ਰੈਕਟਿਸ ਕਰਕੇ ਆਪਣੀ ਮਿਹਨਤ ਨਾਲ ਇੰਨੀ ਉੱਪਰਲੇ ਸਥਾਨ 'ਤੇ ਪਹੁੰਚੇ ਬਹੁਤ ਖੁਸ਼ੀ ਹੋਈ ਆਪਣਾ ਕੀ ਨਾਮ ਆ ਅਮਨਦੀਪ ਜੀ ਬਾਈ ਅਮਨਦੀਪ ਜੀ ਤੁਸੀਂ ਵੀ ਹਾਕੀ ਖੇਡਦੇ ਹੋ ਹਾਂਜੀ ਬਾਈ ਕਿਹੜੇ ਕਿਹੜੇ ਸਕੂਲ 'ਚ ਪੜ੍ਹਦੇ ਹੋ ਧੰਨੋਵਾਲੀ ਬਾਈ ਧੰਨੋਵਾਲੀ ਅੱਜ ਪਿੰਡ ਧੰਨੋਵਾਲੀ ਦਾ ਨਾਮ ਰੋਸ਼ਨ ਹੋਇਆ ਅਤੇ ਕੀ ਸਿੱਖਿਆ ਅੱਜ ਉਹਨਾਂ ਤੋਂ ਭਾਈ ਬਹੁਤ ਖੁਸ਼ੀ ਹੁੰਦੀ ਵੀ ਆ ਭਾਈ ਸਟੇਟ ਲੈਵਲ 'ਤੇ ਖੇਡ ਕੇ ਸਾਨੂੰ ਵੀ ਇੱਧਰ ਮੌਕਾ ਮਿਲੇ ਇੱਧਰ ਮੌਕਾ ਮਿਲੇ ਅਤੇ ਜਿਹੜੇ ਬੱਚੇ ਗੇਮ ਨਹੀਂ ਕਰਦੇ ਨਸ਼ਿਆਂ 'ਚ ਪੈ ਰਹੇ ਉਹਨਾਂ ਨੂੰ ਕੁਛ ਕਹਿਣਾ ਚਾਹੋਗੇ ਹਾਂਜੀ ਕੀ ਕਹਿਣਾ ਉਹਨਾਂ ਨੂੰ ਵੀ ਗੇਮ ਰੱਖਣੀ ਚਾਹੀਦੀ ਆ ਆਪਣਾ ਕੀ ਨਾਮ ਆ ਜਸਮੀਰ ਜਸਮੀਰ ਜੀ ਕੀ ਕਹਿਣਾ ਚਾਹੋਗੇ ਇਹ ਬਹੁਤ ਖੁਸ਼ੀ ਹੁੰਦੀ ਕਿ ਸਾਡੇ ਪਿੰਡ ਦਾ ਮੁੰਡਾ ਖੇਡ ਕੇ ਆਇਆ ਨੈਸ਼ਨਲ ਤਾਂ ਸਾਨੂੰ ਵੀ ਸਿੱਖਿਆ ਮਿਲਦੀ ਕਿ ਅਸੀਂ ਵੀ ਖੇਡੀਏ ਨਾਮ ਰੋਸ਼ਨ ਕਰੀਏ ਖੇਡਦੇ ਹੋ ਹਾਂਜੀ ਸਰ ਕਿਹੜੀ ਕਲਾਸ 'ਚ ਪੜ੍ਹਦੇ ਏਟਥ ਕਲਾਸ 'ਚ ਕਿਹੜੇ ਸਕੂਲ 'ਚ ਸਰ ਧੰਨੋਵਾਲੀ ਸਕੂਲ ਧੰਨੋਵਾਲੀ ਸਕੂਲ ਯੈਸ ਸਰ ਅਤੇ ਅੱਗੇ ਉਹਨਾਂ ਵਰਗੂ ਬਣਨਾ ਚਾਹੋਗੇ ਤੁਸੀਂ ਯੈਸ ਸਰ ਬਹੁਤ ਬਿਲਕੁਲ ਠੀਕ ਆ ਆਪਣਾ ਕੀ ਨਾਮ ਬੇਟਾ ਦਲਜੀਤ ਦਲਜੀਤ ਜੀ ਹਾਕੀ ਖੇਡਦੇ ਹੋ ਜੀ ਹਾਂਜੀ ਅਤੇ ਅੱਜ ਪਿੰਡ ਦਾ ਨਾਮ ਰੋਸ਼ਨ ਹੋਇਆ ਕੀ ਕਹਿਣਾ ਚਾਹੋਗੇ ਜੀ ਥੈਂਕ ਯੂ ਕਹਿਣਾ ਚਾਹੋਗੇ ਅਤੇ ਕੀ ਉਹਨਾਂ ਵਰਗਾ ਬਣਨਾ ਚਾਹੋਗੇ ਤੁਸੀਂ ਹਾਂਜੀ
ਆਪਣਾ ਕੀ ਨਾਮ ਹੈ ਬੇਟਾ? ਅਭਿਸ਼ੇਕ। ਅਭਿਸ਼ੇਕ ਜੀ, ਆ ਤੁਸੀਂ ਵੀ ਹਾਕੀ ਖੇਡਦੇ ਹੋ? ਹਾਂਜੀ। ਕਿਹੜੇ ਸਕੂਲ 'ਚ ਪੜ੍ਹਦੇ ਹੋ? ਧੰਨੋਵਾਲੀ। ਧੰਨੋਵਾਲੀ। ਅਤੇ ਅੱਜ ਪਿੰਡ ਦਾ ਨਾਮ ਰੋਸ਼ਨ ਕੀਤਾ ਜਿਨ੍ਹਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਵਧਾਈ ਆ ਉਹਨਾਂ ਨੂੰ। ਅਤੇ ਕੀ ਤੁਸੀਂ ਉਹਨਾਂ ਵਰਗੇ ਬਣਨਾ ਚਾਹੋਗੇ? ਹਾਂਜੀ ਸਰ। ਤਾਂ ਜਿਹੜੇ ਬੱਚੇ ਤੁਹਾਨੂੰ ਦੇਖਦੇ ਪਏ ਆ ਸਾਡੇ ਚੈਨਲ ਦੇ ਰਾਹੀਂ, ਜਿਹੜੇ ਨਸ਼ਿਆਂ 'ਚ ਪੈ ਰਹੇ, ਪੜ੍ਹਦੇ ਨਹੀਂ, ਆਪਣੇ ਮਾਂ ਬਾਪ ਦੀ ਗੱਲ ਨਹੀਂ ਮੰਨਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਆਪਣੀ ਲਾਈਫ ਸੁਧਾਰ ਲਓ। ਹਾਂਜੀ, ਕੀ ਕਹਿਣਾ ਚਾਹੋਗੇ? ਆਪਣੀ ਲਾਈਫ ਸੁਧਾਰ ਲਓ। ਆਪਣੀ ਲਾਈਫ ਸੁਧਾਰ ਲਓ, ਬਹੁਤ ਬਹੁਤ ਸ਼ੁਕਰੀਆ। ਜਿੱਦਾਂ ਕਿ ਹੁਣੀ ਤੁਸੀਂ ਦੇਖਿਆ ਕਿ ਨਿੱਕੇ ਨਿੱਕੇ ਬੱਚਿਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਆ, ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਆ। ਜਿਹੜੇ ਹਾਕੀ ਨੂੰ, ਸਪੋਰਟਸ ਨੂੰ ਪਿਆਰ ਕਰਦੇ, ਉਹਨਾਂ ਨੇ ਆਪਣੀ ਆਪਣੀ ਰਾਏ ਤੁਹਾਡੇ ਸਾਹਮਣੇ ਰੱਖੀ, ਔਰ ਬਹੁਤ ਹੀ ਵਧੀਆ ਬੱਚਿਆਂ ਦੇ ਵਿਚਾਰ ਆ, ਔਰ ਬਹੁਤ ਹੀ ਵਧੀਆ ਜਿਹੜੀ ਬੱਚਿਆਂ ਨੇ ਆਪਣੀ ਬਲੈਸਿੰਗ ਜਿਹੜੀ ਉਹਨਾਂ ਨੂੰ ਦਿੱਤੀ ਆ, ਅਤੇ ਬਹੁਤ ਹੀ ਜ਼ਿਆਦਾ ਪ੍ਰਾਊਡ ਪੂਰਾ ਪਿੰਡ ਇਸ ਟਾਈਮ ਕਰਦਾ ਪਿਆ। ਸਰ, ਅੱਜ ਪਿੰਡ ਦੇ ਮੁੰਡੇ ਨੇ ਨਾਮ ਰੋਸ਼ਨ ਕੀਤਾ, ਕਿੰਨੀ ਕੁ ਜ਼ਿਆਦਾ ਖੁਸ਼ੀ ਹੋ ਰਹੀ ਹੈ? ਮੈਂ ਕਿਹਾ ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਸਾਡੇ ਪਿੰਡ ਦੇ ਮੁੰਡੇ ਨੇ ਪੰਜਾਬ ਲੈਵਲ 'ਤੇ, ਨੈਸ਼ਨਲ ਲੈਵਲ 'ਤੇ ਖੇਡ ਕੇ ਆਇਆ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ। ਵੀ ਚਲੋ ਇੱਦਾਂ ਆ ਕਿ ਜਦੋਂ ਪਿੰਡ ਦੇ ਵਿੱਚ ਕੋਈ ਮੁੰਡਾ ਪ੍ਰਮੋਟ ਹੁੰਦਾ, ਇੱਕ ਨੂੰ ਦੇਖ ਕੇ 100 ਮੁੰਡਾ ਹੋਰ ਨਿਕਲਦਾ ਜੀ, ਬਿਲਕੁਲ, ਹੈ ਨਾ। ਹੁਣ ਇਹਨੂੰ ਦੇਖ ਕੇ ਜਿਹੜੇ ਬੰਦੇ ਸਾਡੇ ਨਹੀਂ ਖੇਡਦੇ ਜਾਂ ਨਹੀਂ ਆਉਂਦੇ, ਕਹਿੰਦੇ ਵੀ ਹਾਕੀ ਉੱਦਾਂ ਹੀ ਆ, ਉਹ ਇਹਨੂੰ ਦੇਖ ਕੇ ਹੋਰ ਪ੍ਰਮੋਟ ਹੋਣਗੇ, ਖੇਡਣਗੇ, ਗਰਾਊਂਡ ਦੇ ਵਿੱਚ ਆਉਣਗੇ। ਤੁਹਾਡੇ ਵੱਲੋਂ ਕੀ ਬਲੈਸਿੰਗ ਦਿੱਤੀ ਗਈ ਇਹਨੂੰ? ਸਾਡੇ ਵੱਲੋਂ ਸਰ ਮਾਣ ਬਖਸ਼ਿਆ ਗਿਆ, ਪਿਆਰ ਦਿੱਤਾ ਗਿਆ ਇਹਨੂੰ, ਠੀਕ ਹੈ ਜੀ, ਜਿਹੜਾ ਨਾਂ ਦੱਸਣ ਯੋਗ ਆ। ਬਿਲਕੁਲ, ਅੱਜ ਖੁਸ਼ੀ ਤਾਂ ਤੁਹਾਡੇ ਚਿਹਰੇ ਤੋਂ ਚਲਕ ਹੀ ਰਹੀ ਆ ਦੇਖ ਕੇ, ਔਰ ਇੰਨਾ ਜ਼ਿਆਦਾ ਪਿਆਰ ਤੁਸੀਂ ਇਹਨਾਂ ਨੂੰ ਬਖਸ਼ਿਆ, ਬਹੁਤ ਹੀ ਅੱਛਾ ਲੱਗਦਾ ਪਿਆ। ਸਰ, ਆਪਣਾ ਕੀ ਨਾਮ ਆ? ਹਰਪ੍ਰੀਤ ਸਿੰਘ ਆ ਜੀ। ਹਰਪ੍ਰੀਤ ਸਿੰਘ ਜੀ, ਅੱਜ ਪਿੰਡ ਦੇ ਮੁੰਡੇ ਨੇ ਨਾਮ ਰੋਸ਼ਨ ਕੀਤਾ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ, ਕਿੰਨੀ ਕੁ ਜ਼ਿਆਦਾ ਖੁਸ਼ੀ? ਬਹੁਤ ਜ਼ਿਆਦਾ ਖੁਸ਼ੀ ਆ ਜੀ, ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ ਅਸੀਂ ਵੀ ਸਾਰੇ ਮੁੰਡੇ ਨੇ, ਬਹੁਤ ਸੋਹਣਾ ਖੇਡ ਰਿਹਾ ਵਾ, ਗਰੀਬ ਘਰ ਤੋਂ ਉੱਠ ਕੇ ਆਇਆ ਵਾ, ਮਿਹਨਤ ਕੀਤੀ ਆਪਣੀ, ਪਰਮਾਤਮਾ ਇਹਨੂੰ ਤਰੱਕੀਆਂ ਬਖਸ਼ੇ ਗਾਂਹ ਤੋਂ ਗਾਂਹ। ਹੋਰ ਵੀ ਮੁੰਡਿਆਂ ਨੂੰ ਕਹਿਣਾ ਚਾਹੁੰਦਾ, ਆਉਣ ਗਰਾਊਂਡ 'ਚ ਆਪਣੀ ਪ੍ਰੈਕਟਿਸ ਵਗੈਰਾ ਕਰਨ ਤੱਕ, ਖੇਡਣ ਨੂੰ ਬਹੁਤ ਵਧੀਆ ਲੱਗ ਰਿਹਾ। ਜਿੱਦਾਂ ਕਿ ਇੱਕ ਇਗਜ਼ਾਮਪਲ ਸੈੱਟ ਕਰਤਾ, ਲੇਕਿਨ ਆਉਣ ਵਾਲੇ ਜਿਹੜੇ ਲੋਕ ਹੁੰਦੇ ਆ, ਕੁਛ ਆਪਣੀ ਕਿਸਮਤ ਨੂੰ ਕਹਿੰਦੇ ਮੇਰੀ ਕਿਸਮਤ 'ਚ ਆਹ ਨਹੀਂ ਸੀ, ਮੇਰੀ ਕਿਸਮਤ 'ਚ ਉਹ ਨਹੀਂ ਸੀ, ਲੇਕਿਨ ਇਸ ਗਰੀਬ ਪਰਿਵਾਰ ਤੋਂ ਉੱਠ ਕੇ ਇਸ ਬੱਚੇ ਨੇ ਪੂਰੇ ਦੇਸ਼ ਦੇ ਵਿੱਚ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ, ਤਾਂ ਬਹੁਤ ਜ਼ਿਆਦਾ ਪ੍ਰਾਊਡ ਹੈ। ਹਾਂਜੀ, ਇਹ ਤਾਂ ਗੱਲ ਹੈਗੀ ਹੈ ਜੀ, ਬਾਕੀ ਕਿਸਮਤ ਤਾਂ ਆਪਣੀ ਜਗ੍ਹਾ ਹੀ ਹੈ ਜੀ, ਕਿਸਮਤ ਆ, ਬਾਕੀ ਕਿਸਮਤ ਬਣਾਉਣੀ ਵੀ ਪੈਂਦੀ ਆ। ਜਿੱਦਾਂ ਮੁੰਡੇ ਨੇ ਮਿਹਨਤ ਕੀਤੀ ਆ, ਬਹੁਤ ਸੋਹਣਾ ਲੱਗ ਰਿਹਾ। ਹੋਰ ਵੀ ਸਾਡੇ ਪਿੰਡ ਦੇ ਨੌਜਵਾਨ ਕਿਹੜੇ ਬਹੁਤ ਵਧੀਆ ਖੇਡਦੇ ਆ ਗੇਮ, ਹਾਕੀ ਦੇ ਵਿੱਚ ਇੰਨੇ ਕੁ ਜ਼ਿਆਦਾ ਹੋਏ ਆ ਕਿ ਉੱਪਰ ਜਾ ਰਹੀ ਆ ਹਾਕੀ, ਹੁਣ ਬਹੁਤ ਸੋਹਣਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ। ਅਸੀਂ ਤਾਂ ਬਾਹਰ ਸੀਗੇ, ਇਹਨਾਂ ਨੇ ਦੇਖਿਆ ਮੁੰਡੇ ਨੂੰ, ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਹਾਂ ਜੀ। ਅਤੇ ਜਿੱਦਾਂ ਕਿ ਇਲੈਕਸ਼ਨਾਂ ਦੇ ਟਾਈਮ ਚੱਲ ਰਹੇ ਪਏ, ਸਰਕਾਰਾਂ ਵੱਲੋਂ ਵੀ ਬਹੁਤ ਬਹੁਤ ਵੱਡੇ ਵੱਡੇ ਵਾਅਦੇ ਦਾਅਵੇ ਕੀਤੇ ਜਾਂਦੇ ਆ, ਅਤੇ ਕਿਸ ਤਰੀਕੇ ਨਾਲ ਇਸ ਬੱਚੇ ਨੂੰ ਸਪੋਰਟ ਕਰ ਰਹੇ ਆ, ਔਰ ਕਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਕਿ ਬੱਚਿਆਂ ਦੀ ਸਪੋਰਟ ਕਰਨੀ ਚਾਹੀਦੀ? ਸਪੋਰਟ ਤਾਂ ਬੱਚਿਆਂ ਦੀ ਕਰਨੀ ਚਾਹੀਦੀ ਹੈ ਜੀ। ਜਿੱਦਾਂ ਹੁਣ ਸਾਡੇ ਕੌਂਸਲਰ ਸਾਹਿਬ ਆ, ਸਾਡੇ MLA ਸਾਹਿਬ ਆ, ਸਾਡੇ ਪਿੰਡ ਦੇ, ਉਹਨਾਂ ਦੀ ਨੌਲੇਜ 'ਚ ਨਹੀਂ ਹੋਣਾ, ਨੌਲੇਜ 'ਚ ਉਹਨਾਂ ਦੇ ਵੀ ਆਊਗਾ, ਤਾਂ ਕਹਾਂ ਇਹਦੀ ਸਪੋਰਟ ਹੋ ਗਈ ਆ। ਸਾਡੇ ਆਪਣੇ ਪਿੰਡ ਦੇ ਆਣਿਆ ਕਿਹੜੀ, ਸੋਰੀ ਮੈਨੂੰ ਪਤਾ ਨਹੀਂ ਕਿਹੜੇ ਨਵੇਂ ਆਏ ਮੁੰਡੇ ਨੌਜਵਾਨ ਸਭਾ ਨੇ ਸਭ ਕੁਝ ਕੀਤਾ, ਬਹੁਤ ਜ਼ਿਆਦਾ ਫੀਲ ਕਰ ਰਿਹਾ, ਅਸੀਂ ਪ੍ਰਾਊਡ ਫੀਲ ਕਰ ਰਹੇ, ਮੁੰਡਾ ਬਹੁਤ ਵਧੀਆ ਖੇਡਿਆ ਵਾ, ਅਤੇ ਇਸ ਕਰਕੇ ਗਾਂਹ ਵੀ ਅਸੀਂ ਕਹਿੰਦੇ ਕਿ ਇਹਨੂੰ ਸਪੋਰਟ ਕਰਨ ਬੱਚਿਆਂ ਨੂੰ, ਤਾਂ ਆਉਣ ਵਾਲੇ ਬੱਚਿਆਂ ਦੀ ਸਪੋਰਟ ਕਰਨ, ਤਾਂ ਗਾਂਹ ਤੋਂ ਗਾਂਹ ਬੱਚਾ ਫਿਰ ਵਧੀਆ ਖੇਡਦਾ ਜੀ। ਜਾਂ ਜਿੱਦਾਂ ਕਿ ਦੇਖਣ ਦੇ ਵਿੱਚ ਮਿਲਿਆ ਕਿ ਪਿੰਡ ਦੇ ਵਿੱਚ ਜਦ ਬੱਚਾ ਕੋਈ ਜਿੱਤ ਕੇ ਆਉਂਦਾ, ਹਰ ਜਿਹੜੀ ਪੂਰੀ ਟੀਮ ਸੀਗੀ, ਹਾਕੀ ਦੇ ਵਿੱਚ ਕਿੰਨੇ ਖਿਲਾੜੀ ਹੁੰਦੇ? ਹਾਕੀ ਦੇ ਵਿੱਚ ਜੀ ਮੈਨੂੰ ਇਹਨਾਂ 16 ਖਿਡਾਰੀ ਹੁੰਦੇ ਆ। ਜਿੰਨੇ ਵੀ ਖਿਡਾਰੀ ਆਪਣੇ ਆਪਣੇ ਪਿੰਡ ਪਹੁੰਚੇ, ਉਹਨਾਂ ਦਾ ਬਹੁਤ ਨਿੱਘਾ ਸਵਾਗਤ ਕੀਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ, ਪਿੰਡ ਦੇ ਇਲਾਕੇ ਦੇ ਕੌਂਸਲਰ ਵੱਲੋਂ, ਇਲਾਕੇ ਦੇ MLA ਵੱਲੋਂ, ਲੇਕਿਨ ਇੱਥੇ ਇੱਦਾਂ ਦਾ ਦੇਖਣ ਨੂੰ ਨਹੀਂ ਮਿਲਿਆ। ਨਹੀਂ, ਇਸ ਚੀਜ਼ ਬਾਰੇ ਤਾਂ ਜਿੱਦਾਂ ਮੈਂ ਵੀ ਇੱਕ ਵੀਕ ਹੀ ਹੋਇਆ ਮੈਨੂੰ ਆਏ ਨੂੰ ਬਾਹਰੋਂ, ਇਸ ਵੇਲੇ ਨਹੀਂ ਪਤਾ, ਪਰ ਜਿੱਦਾਂ ਇਹਨਾਂ ਦਾ ਸਪੋਰਟ ਕੀਤੀ ਹੈ, ਸ਼ਾਇਦ ਉਹਨਾਂ ਦੀ ਨੌਲੇਜ 'ਚ ਨਹੀਂ ਸੀਗਾ, ਆਊਗਾ ਨੌਲੇਜ 'ਚ ਗਾਂਹ, ਸ਼ਾਇਦ ਉਹ ਵੀ ਦੇਖ ਕੇ ਇਸ ਚੀਜ਼ ਨੂੰ ਇਹਦੇ ਵੱਲ ਦੇਖਣ ਦਾ ਕਰਨਗੇ। ਆਪਾਂ ਤਾਂ ਕਹਿੰਦੇ ਕਿ ਕਰਨ ਇਹਨੀ ਸਪੋਰਟ ਕਰਨ ਵਧੀਆ ਬੱਚੇ ਦੀ, ਗਾਂਹ ਪਰਮਾਤਮਾ ਹੋਰ ਤੱਕ ਤਰੱਕੀਆਂ ਬਖਸ਼ੇ ਜੀ ਬੱਚੇ ਨੂੰ, ਬਹੁਤ ਸੋਹਣਾ ਲੱਗ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ। ਦੋਸਤੋ, ਜਿੱਦਾਂ ਕਿ ਹੁਣੀ ਤੁਸੀਂ ਦੇਖਿਆ ਕਿ ਇਲਾਕੇ ਦੇ ਵਿੱਚ ਅਸੀਂ ਧੰਨੋਵਾਲੀ ਪਿੰਡ ਦੇ ਵਿੱਚ ਆ ਕੇ ਖੜੇ ਸੀ, ਜਿੱਥੇ ਇੱਕ ਨੌਜਵਾਨ ਨੇ ਗਰੀਬ ਪਰਿਵਾਰ ਤੋਂ ਉੱਠ ਕੇ ਜਿਹੜਾ ਕਿ ਆਪਣੇ ਇਲਾਕੇ ਦਾ ਪਿੰਡ ਧੰਨੋਵਾਲੀ ਦਾ ਨਾਮ ਪੂਰੇ ਵਿਸ਼ਵ ਦੇ ਵਿੱਚ ਰੋਸ਼ਨ ਕੀਤਾ, ਹਾਕੀ ਦੇ ਵਿੱਚ ਗੋਲਡ ਜਿੱਤ ਕੇ ਆਏ, ਆਪਣੇ ਪਿੰਡ ਲੋਟੇ, ਅਤੇ ਉਹਨਾਂ ਦਾ ਸਵਾਗਤ ਪੂਰੇ ਜਿਹੜੇ ਪਿੰਡ ਦੇ ਨੌਜਵਾਨ ਆ, ਪਿੰਡ ਦੀ ਸੁਸਾਇਟੀ ਵੱਲੋਂ, ਜਿਹੜਾ ਬਾਬਾ ਮੋਤੀ ਰਾਮ ਮਹਿਰਾ ਸੇਵਾ ਸੁਸਾਇਟੀ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਵੀ ਦਿੱਤਾ ਗਿਆ, ਅਤੇ ਉਹਨਾਂ ਦਾ ਹੌਸਲਾ ਵਧਾਇਆ ਗਿਆ। ਲੇਕਿਨ ਇੱਕ ਗੱਲ ਜਿਹੜੀ ਕਿ ਸਾਡੇ ਚੈਨਲ ਨੂੰ ਇੱਥੇ ਆ ਕੇ ਖਲੀ ਆ, ਉਹ ਨਜ਼ਰ ਆਈ ਆ ਕਿ ਪਿੰਡ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਸਵਾਗਤ ਕੀਤਾ ਗਿਆ, ਇਲਾਕੇ ਦੇ ਕੌਂਸਲਰ ਵੱਲੋਂ, ਇਲਾਕੇ ਦੇ MLA ਸਾਹਿਬਾਨ ਵੱਲੋਂ ਬੇਟੇ ਦਾ, ਬੱਚੇ ਦਾ ਕੋਈ ਵੀ ਸਵਾਗਤ ਨਹੀਂ ਕੀਤਾ ਗਿਆ, ਜਿੱਥੇ ਕਿ ਇਲੈਕਸ਼ਨ
ਜਿਹੜੇ ਕੌਂਸਲਰ ਸਾਹਿਬਾਨ ਆ ਇਲਾਕੇ ਦੇ ਔਰ MLA ਸਾਹਿਬਾਨ ਆ ਉਹਨਾਂ 'ਤੇ ਵੀ ਉੱਠਦੇ ਆ, ਕਿਉਂ ਨਹੀਂ ਇਹ ਬੱਚੇ ਉਹਨਾਂ ਨੂੰ ਦੇਖਦੇ ਆ, ਕਿਉਂ ਨਹੀਂ ਇਹਨਾਂ 'ਤੇ ਜਿਹੜੀ ਆ ਪਿੱਠ ਥਪਥਪਾਈ ਜਾਂਦੀ ਆ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਹੋਰ ਅੱਗੇ ਵੱਧ ਸਕੇ। ਇਸੇ ਤਰੀਕੇ ਨਾਲ ਖਬਰਾਂ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਗਰ ਤੁਹਾਡੇ ਏਰੀਏ ਦੇ ਵਿੱਚ ਵੀ ਕੁਛ ਗਲਤ ਹੋ ਰਿਹਾ ਜਾਂ ਤੁਸੀਂ ਚਾਹੁੰਦੇ ਹੋ ਤੁਹਾਡੇ ਏਰੀਏ ਦਾ ਕੋਈ ਖਬਰ ਆ ਜੋ ਕਿ ਤੁਹਾਡੇ ਆਪਣੇ ਚੈਨਲ 'ਤੇ ਪ੍ਰਕਾਸ਼ਿਤ ਕੀਤਾ ਜਾਵੇ, ਤੁਹਾਨੂੰ ਦਿਖਾਈ ਜਾਵੇ, ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ। ਨੀਚੇ ਦਿੱਤੇ ਨੰਬਰਾਂ 'ਤੇ ਸਾਨੂੰ ਸੰਪਰਕ ਕਰੋ, ਕੰਟੈਕਟ ਕਰੋ। ਦੋਸਤੋ, ਅਗਰ ਤੁਸੀਂ ਆਪਣੇ ਇਸ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਬਟਨ ਦਬਾਓ ਤਾਂ ਕਿ ਨਿਡਰਤਾ ਔਰ ਸੱਚਾਈ ਦੇ ਨਾਲ ਦੇਸ਼ ਦੁਨੀਆ ਦੀ ਹਰ ਖਬਰ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਕੈਮਰਾਮੈਨ ਸ਼ਸ਼ੀ ਦੇ ਨਾਲ ਮੈਂ ਸੁਨੀਲ ਕੁਮਾਰ ਜਲੰਧਰ ਤੋਂ।